ਲੋਕੀ ਕਹਿੰਦੇ ਬੱਲੀਆ ਤੂੰ ਵੇ ਸੋਹਣਾ ਹੀ ਬਣਾ ਦੇ ਕੱਠੇ ਤੇ ਜਿਹੜੀ ਚੀਜ਼ ਨਾ ਕਰਦੇ ਆ ਕੀਤੀ ਉਹ ਵੀ ਕਰਦੇ ਆ ਰੀਜਨਾ ਮੇਰੇ ਕੋਲੋਂ ਕਿਹੜਾ ਕਮਾ ਚੰਗੀ ਕਰ ਮਾਰਨਾ ਹਾਲੇ ਕਿੱਥੇ ਵੇਲ ਸਾਡਾ ਚੱਲੀ ਜਾਂਦਾ ਸੀ ਜਨਾ ਸਾਡੇ ਸਿਹਰੀ ਵਾਲੇ ਆ ਸਰਦੇ ਆ ਤੈਥੋਂ ਜੱਗੀ ਵੇ ਫਸਲਾਂ ਖੇਤਾਂ 'ਚ ਸੋਹਣੇ ਰੰਗੀਆਂ ਵੇਖੀ ਜੱਟ ਦੇ ਚੁਬਾਰੇ ਦੇਖ ਲੋ ਕੇ ਨਹੀਂ ਵੇਲੋ ਜੱਟ ਹੀ ਅਗਾਉਂਦੇ ਉਹ ਵੇਲੋ ਜੱਟ ਹੀ ਅਗਾਉਂਦੇ ਉਹ ਕਣਕਾਂ ਜਿਹਦੇ ਖਾਨੀ ਐ ਮੋਹਾਲੀ 'ਚ ਪਰੌਂਠੇ ਨਹੀਂ ਵੇਲੋ ਜੱਟ ਹੀ ਜੇ ਸੱਟ ਵੱਜੂ ਬੰਦਾ ਫੇਰ ਉੱਠ ਖੜੂ ਜੇ ਕਿਤਾਬਾਂ ਦੇ ਧੂੜ ਪੈ ਜਾਵੇ ਨਾ ਕਹਾਣੀਆਂ ਖਤਮ ਨਹੀਂ ਹੋਇਆ ਕਰਦੀਆਂ ਇਹਦੇ ਉਸਨੇ ਹਾਉ ਲਗਾਉਣ ਨੂੰ ਜੱਟ ਫੇਰਿਆ ਤਿਆਰ ਕੁੱਤੀ ਪਾਉਣ ਨੂੰ ਜੱਟ ਫੇਰਿਆ ਤਿਆਰ ਕੁੱਤੀ ਪਾਉਣ ਨੂੰ ਗਲਤਫਹਿਮੀ ਕੱਢਦੇ ਆਪਣੀ ਸ਼ਰੀਫ ਸਿਰਫ ਚਿਹਰਾ ਅਸੀਂ ਨਹੀਂ ਉਹ ਮਰ ਗਿਆ ਜਿਹੜਾ ਸੀ ਸ਼ਰੀਫ ਹੁੰਦਾ ਸੀ ਜਾਊਂਗਾ ਜਵਾਬ ਹੁਣ ਤੂੰ ਨੇੜੇ ਤੈਨੂੰ ਜਾਵਾਂ ਸਮਝਾਈ ਵੇ ਮੈਂ ਜਾਣੀ ਨਾ ਟਿਕਾਈ ਗੱਲ ਕਰਾ ਮੇਰੇ ਪਿੱਛੇ ਐਵੇਂ ਬਾਈ ਨਾ ਸ਼ਿਕਾਈ ਕਿਤੇ ਸੁਪਨੇ ਸਜਾਉਣੋਂ ਹਟ ਜਾ ਕਿਤੇ ਸੁਪਨੇ ਸਜਾਉਣੋਂ ਹਟ ਜਾ ਵੀਡੀਓ ਇੱਕ ਪਾਈ ਆ ਇੱਕ ਦੇ ਨਾਲ ਹੀ ਬੌਂਦਰ ਗਿਆ ਪਟਾਕੇ ਇੱਕ ਨੇ ਪਾ ਦਿੱਤੇ ਤੇ ਹਜੇ ਤਾਂ ਮੇਰੀਆਂ ਹੋਰ ਦੋ ਕੱਢਣੀਆਂ ਸੋਹਣਾ ਇਹਨੂੰ ਵੀ ਜ਼ਿਆਦਾ ਡੇਂਜਰਸ ਨੇ ਤੇ ਉਦੋਂ ਕੀ ਬਣੂਗਾ ਤੁਹਾਡਾ